अस्सलामुअलैकुम दोस्तों, उम्मीद करता हूँ आप सब खैरियत से होंगे। मैं हूँ जुनैद अशरफ और आज एक गोट फार्मिंग के मुतालिक काफ़ी इंफॉर्मेटिव वीडियो लेके आया हूँ। वीडियो का जो बेसिक टॉपिक है वो ये है, मैं आपको बताऊँगा कि अशर साहब बेसिकली आपको नज़र आ रहे होंगे, उन्होंने एक अपना सेटअप क्रिएट किया होगा कि वो कुछ जानवर मंडी से ले कर आते हैं या अपने इलाके से ख़रीदते हैं, उनसे वो इंतहाई ज़्यादा और इंतहाई अच्छा एक अर्न करते हैं सालाना बेस पे, ठीक है। तो इंशाल्लाह इस वीडियो में टोटल उनसे बात करेंगे, तो चलिए वीडियो स्टार्ट करते हैं जी। सब्सक्राइब कर लें हमारा चैनल और बेल आइकन को क्लिक कर लें ताकि आपको नोटिफिकेशन वगैरह मिले। अस्सलाम वालेकुम जी। वालेकुम सलाम जी, क्या हाल है जी? अल्हम्दुलिल्लाह, दुआओं का शुक्र है। सर अपना नाम बोल दे एक दफा। मोहम्मद अशरफ गुज्जर। अशरफ गुज्जर, ठीक है। अच्छा साहब, आज दी अपनी वीडियो दा तुसी दसो ए बकरियां दे बारे की तुसी सानू दसना चाह रहे जी, तुसी इना तो कंज कमांदे जी, की हिसाब का भाई टोटल? ठीक है, असि तुहानू इह दसना चाहुंदे आं वी इह मैं लई आ पट्ठ। अच्छा जी, इह पट्ठ तुसी खरीदी है? इह जे 26 मूंद 24 आ। 24 है जी। इह हुण इहदे ते मैं बकरा क्रॉस करना वा। हां जी, चंगा जने के अपने घर दा, ठीक है, करके दे दी नस्ल विचों बैठे जने के बच्चे तैयार करना चाहुंदा। ठीक है, अग्गे वी बकरियां साडे घर दीआं वी, पर असि दोबारा लोकां नू दिखाउण वास्ते ना वी इसां करके तुसी करो। ठीक है, चीनियां लै लो बकरियां ने ते इहो जिहा बकरा लिया के छड्डो अंबरसरी बिल्कुल। अच्छी बोले जी, बीतल बकरा जो अंबरसरी ना लिया के छड़ो उत्ते। ठीक है जी, ते बकरा मैं तुहानू विखाउणा वा अगे, मैं इस बकरी उत्ते एक बकरा छड्डिया ऐसे जी, ऐ बकरी ऐसे। ठीक है जी, ते इहदा मैं बच्चा भी तुहानू विखाऊंगा, माशाला बड़ा दिल खुश हुंदा वेख के भी इस नस्ल तैयार इस तरह करो। ठीक है। अच्छा जी, ए तुसी बेसिकली दस रहे जे, ए तुसी ओना दोस्तां नू दस रहे जिन्हां कोल पैसा घट है और बकरियां पालना चाह रहे ने ते ओह बीतल वाल जांदे, बीतल दा रेट बहुत ज्यादा है। बच्चे यार नवी जन के बीतल लोगों को उठाने वास्ते साडी जे अपनी घर दी बथेरियां ने। सही है जी, सिर्फ लोगों को मत देने वास्ते भी ऐसा करके ना अपना नवी तैयार करो नसल। ठीक है जी। हां जी, आ बकरा मैं तुहानू दिखाना जिहड़ा मैदान विच आ बकरी छड्या है। अच्छा जी, तुसी मेरे के बकरियां तुहानू सस्तियां मिल जांदियां मंडी तो? हां जी, तुसी अच्छा ब्रीडर है ना, ते कहने सी लैने सा हुण लोगों नू विखाउण वास्ते लोगों नू दसण वास्ते ना। हां जी, भई इहनां नू तैयार करो। हां जी, एवें कहनू इन्नियां महंगीयां बीतलां बकरियां लैंदे पए जे कोई 2-2 लाख दीआं लख लख दीआं, महंगा रुपईआ नहीं खर्च सकदे तुसी। सही है जी, बी तैयार करो, बी उत्ते चंगा छड्डो, ए बकरियां लवो, वेखो इहनां दे उत्ते मरन दा कैमरा। हां जी, नजर आ रहा है। ठीक है, बकरा ना, ठीक है, इहनां दा बकरा लिया के लैओ बकरा। ठीक है, तो ये कह रहे इन इस क्वालिटी की बकरियां खरीद लें, बीतल वगैरह मगर मत जाए। ठीक है जी, बकरा छोटो है जी नस्ल दा। अच्छा, ए बकरा क्रॉस कराना जी तुसे? माशाल्लाह, ठीक है जी। अच्छा जी, इन बकरियां जो किसे बकरी दे तुसी ये बकरा क्रॉस कीता होवे, कोई पैदावार आई होवे, सानू ओ भी जरा चेक कराओ। इस बकरी उते मैं बकरा छड्डिया वा, ओना लेआउंदे ते बच्चा। इस बकरी दे तुसी ये क्रॉस लई है जी? आ बेटी इहदी है। अच्छा जी, ए पट्ठ ओंदे विचों आई है जी? माशाल्लाह जी, ठीक है। ए बकरा वड्डा क्रॉस कराया सी? हां जी, इहनां दे वाल साहब ने माशाल्लाह। ठीक है जी, तुहाडे ते सी? ठीक है जी, ते आ वा जी, माशाल्लाह जी। इंदी उम्र किन्नी है जी पट्ठ दी? सारी 3-2.5 महीने दी पट्ठ। ठीक है, 3 तो मीन के 3 दे दरमियान, 3 दे कोल ही है जी? हां जी, ठीक है जी। अच्छा जी, इन्हां तुसी दुध पट्ठां नूं किन्नी देर पिलांदे? दुध नाल चाहिदा ते 3 महीने 4 ही आ। हां जी, बाकी जिन्ना साल भी पीलन कोई रोला नहींगा। ठीक है, 3 महीने दुध रजमा पीवे बाकी बकरी बन जांदी है। कम से कम 3 ते ज्यादा से जिन्ना पी सकदी। इस बकरे दी मैं तुहानूं पट्ठ होर विखाउणा वा। ठीक है जी, ऐ दिखाना पे। अच्छा जी, एक की होर दस दिओ, काली काली। अरे अरे, ए मेरे घर दीआं पट्ठां, मेरे घर दी बकरी तुहानूं दिखाउणा। ठीक है, ए पट्ठ ऐ बकरे दी है, ਇਹ ਪੱਠ ਵੀ ਐਸੇ ਬੱਕਰੇ ਦੀ ਹੈ ਜੀ। ਠੀਕ ਹੈ ਜੀ, ਇਹਨਾਂ ਦੀ ਮਾਂ ਮੈਂ ਤੁਹਾਨੂੰ ਦਿਖਾਉਣਾ, ਇੱਕ ਹੋਰ ਇੱਥੇ ਖੜੀ, ਆਹ ਲਿਆ ਬੱਠ। ਠੀਕ ਹੈ ਸਰ, ਹਾਂ ਹਾਂ। ਤੇ ਅੱਛਾ ਜੀ, ਇਹ ਤੁਸੀਂ ਹੁਣ ਦੇਖੋ, ਇੱਕ ਮਿੰਟ, ਇਹ ਇਹਦੀ ਵਾਲਦਾ, ਹਾਂ ਜੀ, ਇਹ ਵਾਲਦ ਸਾਹਿਬ ਨੇ ਲਦੇ, ਹਾਂ ਜੀ, ਇਹ ਪੱਠ ਦੇ, ਹਾਂ ਜੀ, ਥੋੜਾ ਅੱਛੀ ਜੀ, ਆ ਇਹਨਾਂ ਦੀ ਮਾਂ ਵਾ, ਪਹਿਲਾਂ ਪਠੋਰੀ ਪੱਠ ਜੰਮੀ ਇਸ ਹੋਈ ਹੈ। ਇਸ ਪੱਠ ਤੇ ਤੁਸੀਂ ਉਹ ਬੱਕਰਾ ਕ੍ਰਾਸ ਕਰਾਇਆ ਤੇ ਮਾਸ਼ਾਅੱਲਾ ਆ ਪੈਦਾਵਾਰ ਹੈ ਜੀ, ਆ ਪੈਦਾਵਾਰ ਹੈ ਜੀ, ਹਾਂ ਜੀ, ਮਾਸ਼ਾਅੱਲਾ। ਇਹ ਅਸੀਂ ਨਹੀਂ ਦਿੰਦੇ ਤੁਹਾਨੂੰ ਲੱਖ ਦੀ? ਹਾਂ, ਠੀਕ ਹੈ, ਠੀਕ ਹੈ, ਅਸੀਂ ਕਹਿੰਦੇ ਕੋ ਗਰੀਬ ਆਦਮੀ ਨਹੀਂ ਕਰ ਸਕਦਾ, ਇਸ ਤਰ੍ਹਾਂ ਕਰ ਲੋ ਤਿਆਰ। ਹਾਂ ਜੀ, ਬਿਲਕੁਲ, ਇਹ ਬਿਲਕੁਲ ਅੱਛਾ ਤਰੀਕਾ ਹੈ ਜੀ। ਹਾਂ ਜੀ, ਅੱਛਾ ਜੀ, ਇਹ ਤੁਸੀਂ ਮਿਲ ਕੇ 16 ਫਰਜ਼ ਕਿਤੇ 15-16-20 ਦੀ ਰੇਂਜ ਚ ਬੱਕਰੀ ਖਰੀਦੀ ਮੰਡੀ ਹੈ? ਹਾਂ, 15-16-32-16-17-17 ਦੇ ਬਹੁਤ ਹੀ ਮਹਿੰਗੀਆਂ ਨਹੀਂ ਹੈ, ਬਹੁਤੀਆਂ ਮਹਿੰਗੀਆਂ ਨਹੀਂ ਲਈਆਂ। ਤੇ ਇਹ ਸਰ ਤੁਸੀਂ ਇੱਕ ਦਫਾ ਫਰਜ਼ ਕੀਤਾ, ਹੁਣ ਬੱਕਰਾ ਲਿਆ ਕੇ ਛੱਡਿਆ? ਵੀ ਨਾ, ਸਾਡਾ ਘਰ ਦਾ 20 ਸੀ ਆਪਣਾ। ਆ 20 ਤੁਸੀਂ ਛੱਡਿਆ, ਆ 20 ਛੱਡਿਆ ਤੁਸੀਂ, ਉਹ ਜਿਹੜੀ ਅੱਗੇ ਪੱਠਾ ਆਪਣੇ ਕੋਲ ਤੁਸੀਂ ਮੈਨੂੰ ਵਿਖਾਈ ਹੈ ਡੱਬੀ, ਉਦਾਂ ਦੀਆਂ ਪੱਠਾ ਤੁਹਾਡੇ ਕੋਲ ਜੰਮ ਪਈ, 1 ਸਾਲ ਬਾਅਦ ਉਹਨੇ ਵੀ ਬੱਕਰੀ ਬਣ ਜਾਣਾ, ਬਣ ਗਈ ਜੀ ਬੱਕਰੀ। ਹੁਣ ਉਹ 15000 ਦੀ 16 ਦੀ ਉਹਦੀ ਮਾਂ ਸੀ,
ਉਹ ਆਪ ਇੱਕ ਸਾਲ ਦੀ ਹੋ ਕੇ ਕਿੰਨੇ ਦੀ ਵਿਕੇਗੀ ਜੀ ਪਰ ਉਹ ਅਸੀਂ ਵੇਚਣੀ ਹੈ ਲੱਖ ਦੀ 70 ਦੀ 60 ਦੀ ਅੱਛੀ ਕੁਆਲਿਟੀ ਬਣ ਜਾਏ ਹਾਂ ਅੱਛੀ ਕੁਆਲਿਟੀ ਬਣ ਜਾਣੀ ਪਰ ਅਸੀਂ ਹੈ ਨਾ ਆਪਣਾ ਤਜਰਬੇ ਤੌਰ ਤੇ ਦੁਬਾਰਾ ਤਿਆਰ ਕਰਨ ਨੇ ਆ ਸਹੀ ਹੈ ਜੀ ਲੋਕਾਂ ਨੂੰ ਦਿਖਾਉਣ ਵਾਸਤੇ ਇੰਜ ਆਮ ਬੰਦਾ ਵੀ ਅੱਛਾ ਕਮਾ ਸਕਦਾ ਗਰੀਬ ਆਦਮੀ ਇਹ ਕੰਮ ਕਰੇ ਕਿਉਂ ਇੱਡੀ ਮਹਿੰਗੀ ਨਹੀਂ ਲੈ ਸਕਦਾ ਹਾਂ ਜੀ ਰਾਲ ਹੀ ਲੈ ਲਵੇ ਇਹ ਦੇਖੋ ਮੇਰੇ ਘਰ ਦਾ ਬੱਕਰਾ ਠੀਕ ਹੈ ਜੀ ਤੇ ਮੈਂ ਇਹਨਾਂ ਦੇ ਖਰਾਸ ਕਰਨ ਦੇ ਆਵਾਂ ਠੀਕ ਹੈ ਸਰ ਬਹੁਤ ਜੀ ਪਈ ਆ ਸਹੀ ਹੈ ਜੀ 20 ਦੇਈਦਾ ਇਹਨਾਂ ਨੂੰ ਉੱਤੇ ਲਿਆ ਕੇ ਹਾਂਜੀ ਤੇ ਨਸਲ ਤਿਆਰ ਕਰੋ ਠੀਕ ਹੈ ਜੀ ਹਾਂ ਅੱਛਾ ਜੀ ਇਹ ਤੁਸੀਂ 2 ਸੂਏ ਲੈਣੇ ਮਿੰਟ ਕਿ ਦੋ ਹੀ ਦਿੰਦੀਆਂ ਬੱਕਰੀਆਂ ਸਾਲ ਤਕਰੀਬਨ 2 ਕਰ ਦਿੰਦੀਆਂ ਨੇ ਦੇਖੋ ਜੀ ਹੁਣ ਦੀ ਬੱਕਰੀ ਲੱਗੀ ਹੈ ਨਾ ਹਾਂਜੀ ਚੜ੍ਹਦੀ ਸਰਦੀ 'ਚ ਇਹਨੇ ਸੂ ਪੈਣਾ ਠੀਕ ਹੈ ਜੀ ਦੁਬਾਰਾ ਸਰਦੀ 2 ਮਹੀਨਾ ਚੰਘਾ ਕੇ ਬੱਚਿਆਂ ਨੂੰ ਫਿਰ ਖੁਰਾਕ ਦਿਓ 3 ਮਹੀਨੇ ਤੱਕ ਦੁੱਧ ਦੇ 2 ਮਹੀਨੇ ਹੋਰ ਦੇ ਦੇਗੀ ਠੀਕ ਹੈ 3 ਮਹੀਨੇ ਬੱਚਾ ਤਿਆਰ ਅੱਜ ਕੱਲ੍ਹ ਫਿਰ ਸੂ ਪੈਂਦੀ ਹੈ ਠੀਕ ਹੈ ਜੀ ਅੱਛਾ 1 ਸਾਲ ਦੇ ਵਿੱਚ ਜਿਹੜੀ 2 ਸੂਬੇ ਲੈ ਸਕਦਾ ਠੀਕ ਹੈ ਮੀਨਜ਼ 15-16 ਮਹੀਨੇ 'ਚ ਬੰਦਾ 2 ਆਰਾਮ ਨਾਲ ਲੈ ਸਕਦਾ ਅੱਛੇ ਤਰੀਕੇ ਨਾਲ ਅੱਛੀ ਖੁਰਾਕ ਨਾਲ ਅਸੀਂ ਵੇਖੋ ਇੱਧਰ ਇਹ ਜੋ ਕਾਲਾ ਡੱਬਾ ਛੱਡਿਆ ਨਾ ਹਾਂਜੀ ਇਹਨਾਂ ਦੇ ਪੱਠਾਂ ਵਾਸਤੇ ਇੱਕ ਨਾਗਰਾ ਬੱਚਾ ਵੀ ਤਿਆਰ ਕਰਨ ਦੇ ਆ ਅੱਛਾ ਨਾਗਰਾ ਵੀ ਅੱਗੇ ਕਰਾ ਰਹੇ ਨਾਗਰਾ ਲੈ ਜਾਣਾ ਇਹਨਾਂ ਵਾਸਤੇ ਕਿਉਂਕਿ ਕੱਲੀ ਕੱਲੀ ਵੈਰਾਈਟੀ ਤਿਆਰ ਕਰਨ ਆ ਠੀਕ ਹੈ ਜੀ ਅੱਛਾ ਜੀ ਨਹੀਂ ਮੈਂ ਪੁੱਛ ਰਿਹਾ 2 ਸੂਏ ਤੁਸੀਂ ਬੱਕਰੀਆਂ ਦੇ ਬੱਕਰਾ ਵਗੈਰਾ ਕ੍ਰਾਸ ਕਰਾਉਂਦੇ ਫਰਜ਼ ਕੀਤਾ ਇੱਕ ਬੱਕਰੀ ਮੇਰੇ ਨਾ ਨਾਗਰਿਆਂ ਬੱਕਰੀਆਂ ਦੇ ਬੱਚੇ ਆ ਅੱਛਾ ਜੀ ਠੀਕ ਹੈ ਜੀ ਠੀਕ ਹੈ ਇਹਨਾਂ ਨੂੰ ਫਿਰ ਕਾਲਾ ਡੱਬਾ ਵੀ ਲਾਲ ਨਾਗਰਾ ਵੀ ਕਰ ਸਕਦੇ ਆ ਉਹ ਸਾਡੇ ਸਾਨੂੰ ਸ਼ੌਂਕ ਹਰ ਚੀਜ਼ ਦਾ ਠੀਕ ਹੈ ਜੀ ਵੀ ਅਸੀਂ ਲੋਕਾਂ ਨੂੰ ਕਹਿੰਦੇ ਵੀ ਇਸ ਮੱਥੇ ਪਵੋ 20 ਲਵੋ ਕਾਲਾ ਡੱਬਾ ਲਵੋ ਨਾਲ ਲਵੋ ਚੀਨੀਆਂ ਬੱਕਰੀਆਂ ਹਲਕੀਆਂ ਲੈ ਲਓ ਬੱਕਰਾ ਜਗ੍ਹਾ ਛੱਡੋ ਗੁੱਡ ਹੋ ਗਏ ਜੀ ਮੈਂ ਇਹ ਪੁੱਛਣਾ ਚਾਹ ਰਿਹਾ ਜੀ ਜਿਹੜੀਆਂ ਬੱਕਰੀਆਂ ਤੁਸੀਂ ਬੱਕਰਾ ਕ੍ਰਾਸ ਕਰਾਉਂਦੇ ਜੀ ਤੁਸੀਂ ਮੈਨੂੰ ਦੱਸਿਆ ਕਿ ਇੱਕ ਪੱਠ ਫਰਜ਼ ਕੀਤਾ ਹੁਣ ਇਹਨਾਂ ਦੀ ਇੱਕ ਪੈਦਾ ਹੋ ਜਾਂਦੀ ਅੱਗੇ ਤੁਸੀਂ ਮੈਨੂੰ ਚੈੱਕ ਵੀ ਕਰਾਈ ਕਾਲੀ ਕਲਰ ਵਾਲੀ ਹਾਂਜੀ ਉਹ ਪੱਠ ਤੁਸੀਂ ਆਪਾਂ ਵੱਡੀ ਕਰਕੇ ਜਦੋਂ 1 ਸਾਲ ਦੀ ਹੋ ਜਾਂਦੀ ਮੀਨ ਕਿ ਕ੍ਰਾਸ ਦੇ ਕਾਬਲ ਹੋ ਜਾਂਦੀ ਹੈ ਕਮ ਸੇ ਕਮ 50 ਤੋਂ 70 ਦੇ ਦਰਮਿਆਨ ਸੇਲ ਹੋ ਜਾਂਦੀ ਹੈ ਕਿਉਂਕਿ ਚੀਜ਼ ਅੱਛੀ ਬਣੀ ਵੇਚਦੇ ਨਹੀਂਗੇ ਅਸੀਂ ਸ਼ੌਂਕ ਹੀ ਕਰਨੇ ਆਪਣਾ ਵੀ ਲੋਕਾਂ ਨੂੰ ਦੱਸਦੇ ਆ ਵੀ ਇਸ ਤਰ੍ਹਾਂ ਕਾਰੋਬਾਰ ਆ ਵੀ ਕਰੋ ਨਾਲ ਠੀਕ ਹੈ ਜੀ ਇਹ ਬੱਕਰੀਆਂ ਉਹ ਮੇਰੇ ਕੋਲ ਮਾਸ਼ਾਅੱਲਾ ਤੁਹਾਨੂੰ ਦਿਖਾਉਣਾ ਵਾ ਆ ਬੈਠੀ ਦੋ 100-150 ਬੱਕਰੀ ਆ ਹਾਂਜੀ ਹਾਂਜੀ ਬਿਲਕੁਲ ਤੇ ਲੋਕਾਂ ਨੂੰ ਇਹ ਦੱਸਣ ਦੇ ਆ ਵੀ ਚੀਨੀਆਂ ਕਾਲੀਆਂ ਲੈ ਲਓ ਇਹੋ ਜਿਹਾ ਬੱਕਰਾ ਛੱਡੋ ਤੇ ਬਈ 20 ਲਵੋ ਚੰਗਾ ਠੀਕ ਹੈ ਜੀ ਤੁਹਾਨੂੰ ਮੈਂ ਦਿਖਾਉਣਾ ਨਾ ਬੀਜ ਜਿਹੜੇ ਉਹ ਸਾਰੇ ਮੈਂ ਤਿਆਰ ਕਰਨ ਦੇ ਠੀਕ ਹੈ ਬੱਕਰਾ ਕ੍ਰਾਸ ਕਰ ਲੋ ਚੰਗਾ ਸਾਲ ਦੇ ਵਿੱਚ 2 ਬੱਚੇ ਦੇ ਦੇਵੇ ਬੱਕਰੇ ਦੇ ਦੇਵੇ ਬੱਕਰੇ ਮਾਸ਼ਾਅੱਲਾ ਆਪੇ 50-50 ਨੂੰ ਲਾਓ ਹੋ ਜਾਂਦੇ ਫਿਰ ਬੱਕਰੀ ਸੂ ਪੈਂਦੀ ਸਾਲ ਚ ਹੋ ਜਾਂਦੇ ਬਿਲਕੁਲ ਤੇ 50-50 ਦਾ ਨੂੰ 2 ਬੱਕਰੇ ਵੇਖ ਜਾਣਾ ਲੱਖ ਦੇਗੀ ਲੱਖ ਦੇਗੀ ਦੁਬਾਰਾ ਫਿਰ ਸੂ ਪਈ ਬੱਕਰੀ ਵੀ ਬਚ ਗਈ ਬਿਲਕੁਲ ਜੀ ਸਾਡੀ ਨਿਗਾਹ ਨਾਲ 1.5-2 ਲੱਖ ਰੁਪਈਆ ਯਾਨੀ ਕਰਦੀ ਹੈ ਜੇ ਬੰਦਾ ਮਾਲਕ ਖੁਦ ਤੇ ਨਿਗਰਾਨ ਆਪ ਹੋਵੇ ਠੀਕ ਹੈ ਜੀ ਐ ਨਹੀਂ ਵੀ ਖਾਂਦੀਆਂ ਰਹੋ ਬੱਠੇ ਕਰਦੀਆਂ ਰਹੋ ਠੀਕ ਹੈ ਅੱਛਾ ਜੀ ਮੈਂ ਦੁਬਾਰਾ ਦਿਖਾ ਦਿੰਦਾ ਜੀ ਇਹ ਪੈਦਾਵਾਰ ਹੈ ਇਸ ਬੱਕਰੀ ਤੋਂ ਜੀ ਇਹ ਵੱਡਾ ਬੱਕਰਾ ਕ੍ਰਾਸ ਕਰਾਇਆ ਸੀ ਤੁਸੀਂ ਜੀ ਮਾਸ਼ਾਅੱਲਾ ਜੀ ਇਹ ਚੀਜ਼ ਕੁਆਲਿਟੀ ਹੈ ਜੀ ਠੀਕ ਹੈ ਤੇ ਕਾਫੀ ਅੱਛੀ ਮਾਸ਼ਾਅੱਲਾ ਜੀ ਪੈਦਾਵਾਰ ਹੋਈ ਹੈ ਬੱਕਰਾ ਵੀ ਚੰਗਾ ਛੱਡਣਾ ਚਾਹੀਦਾ ਜੀ ਬੰਦੇ ਨੂੰ ਫਿਰ ਲਿਆ ਕੇ ਵੇਖੋ ਜੀ ਮੈਂ ਤੁਹਾਨੂੰ ਦਿਖਾਉਂਦਾ ਵਾਂ ਮੈਂ ਕੋਈ ਇਹ ਨਹੀਂ ਵੀ ਇਹੀ ਹੈ 5-6 ਬੱਕਰੀਆਂ ਮੈਂ ਲਈਆਂ ਸਿਰਫ ਸ਼ੌਂਕ ਨਾਲ ਠੀਕ ਹੈ ਜੀ ਲੋਕਾਂ ਨੂੰ ਦਿਖਾਉਣ ਵਾਸਤੇ ਅਗਲੇ ਸਾਲ ਮੈਂ ਇਕੱਲੀ ਸੀਗੀ ਹਾਂਜੀ ਜਿਹਦੇ ਤੇ ਆ ਬੱਕਰਾ ਛੱਡਿਆ ਸੀਗਾ ਠੀਕ ਹੈ ਜੀ ਇਹਨੇ ਮੈਂ ਤੁਹਾਨੂੰ ਪੱਠ ਵਿਖਾਈ ਆ ਸਾਹਮਣੇ ਕਾਲੀ ਹਾਂਜੀ ਉਹ ਜਿਹੜੀ ਹਾਂਜੀ ਕਾਲੀ ਪੱਠ ਹਾਂਜੀ ਤੇ ਇਨਸ਼ਾਅੱਲਾ ਅਗਰ ਤੁਹਾਨੂੰ ਵੀ ਤਿਆਰ ਦੇ ਕਰਦਾ ਤੁਸੀਂ ਵੀ ਲਵੋ ਲੈ ਕੇ ਨਹੀਂ ਲਈ ਜਾਂਦੀ ਬੀਤਲ ਬੱਕਰੀ ਮਹਿੰਗੀ ਸਾਡੇ ਲੋਕਾਂ ਕੋਲੋਂ ਕਿਉਂਕਿ ਅਸੀਂ ਲੋਕ ਮਹਿੰਗੇ ਆਪਣੇ ਨੂੰ ਮਹਿੰਗੇ ਕਰਦੇ ਪਰ ਜਾਨਵਰ ਤਿਆਰ ਕਰਨਾ 2 ਸਾਲ ਲੱਗ ਜਾਂਦੇ 2 ਸਾਲਾਂ ਵਿੱਚ ਜ਼ੋਰ ਲੱਗ ਜਾਂਦਾ ਨੁਕਸਾਨ ਦਾ ਹਾਂਜੀ ਲੱਗ ਜਾਂਦਾ ਜੀ ਬਹੁਤ ਠੀਕ ਹੈ ਜੀ ਅੱਛਾ ਜੀ ਤੁਸੀਂ ਕਹਿ ਰਹੇ ਸੀ ਇਹਨਾਂ ਬੱਕਰੀਆਂ ਤੇ ਇਸ ਦਫਾ ਤੁਸੀਂ ਕਾਲਾ ਬੱਕਰਾ ਕ੍ਰਾਸ ਕਰਾ ਰਹੇ ਅਗਲੀ ਦਫਾ ਉਹ ਲਾਲ ਬੱਕਰੇ ਦਾ ਤੁਸੀਂ ਆਖਿਆ ਸੀ ਜੀ ਉਹ ਲਾਲ ਬੱਕਰਾ ਜਰਾ ਚੈੱਕ ਕਰਾਓ ਜੀ ਲਾਲ ਬੱਕਰੇ ਦਾ ਹਾਂਜੀ ਆ ਲਿਆਵਾਂਗੇ ਲਾਲ ਠੀਕ ਹੈ ਆ ਨਾ ਬੱਕਰੇ ਇਸੇ ਦੇ ਬੱਚੇ ਆ ਗਏ ਹਾਂਜੀ ਇਸ ਵੱਡੇ ਬੱਕਰੇ ਦੇ ਆ ਜੀ ਬੱਕਰੇ ਵੱਡੇ ਦੇ ਮੈਂ ਬੱਚੇ ਤਿਆਰ ਕਰਨੇ ਆ ਔਰ ਮੇਰੇ ਕੋਲ ਲਾਲ ਬੱਕਰੇ ਵੀ ਹੈਗੇ ਆ ਠੀਕ ਹੈ ਉਹਨਾਂ ਦੇ ਬੱਚੇ ਮੈਂ ਤੁਹਾਨੂੰ ਲੈਦਾ ਵਿਖਾਵਾਂਗਾ ਜਿਹੜੇ ਨਵੇਂ ਤਿਆਰ ਕਰਨ ਦੇ ਆ ਠੀਕ ਹੋ ਗਏ ਕਹਿੰਦੇ ਕਿ ਸ਼ੌਂਕ ਸਾਨੂੰ ਜ਼ਿਆਦਾ ਵਾ ਠੀਕ ਹੈ ਕਮਾਈ ਤੇ ਆਪਣੇ ਅੱਲਾ ਪਾਣ ਦੇਣੀ ਇਹ ਕਰਕੇ ਖਾਣੀ ਆ ਬਿਲਕੁਲ ਜੀ ਅੱਛਾ ਜੀ ਇਹ 2 ਬੱਕਰੀਆਂ 1 ਦਿਨ ਦਾ ਦੁੱਧ ਕਿੰਨਾ ਕੁ ਕਰ ਦਿੰਦੀਆਂ ਜੀ ਇਹ 2 ਬੱਕਰੀ ਐਵੇਂ ਝੂਠਾ ਲੋਕੀ ਮਾਰਦੇ ਬੀਤਲ ਬੱਕਰੀ ਦੁੱਧ ਦਿੰਦੀ 3 ਕਿਲੋ 4 ਕਿਲੋ 2 ਬੱਕਰੀ ਵੀ 2-2.5 ਕਿਲੋ ਦੁੱਧ ਦਿੰਦੀ ਆ 2-2.5 ਕਿਲੋ ਕਰ ਸਕਦੀ ਦੇ ਦਿੰਦੀ ਆ ਅੱਛੀ ਖੁਰਾਕ ਨਾਲ ਜੀ ਅੱਛੀ ਖੁਰਾਕ ਨਾਲ ਯਾਨੀ ਕਿ 4 ਕਿਲੋ ਦੁੱਧ ਦੇ ਦਿੰਦੀ ਆ 5-4 ਕਿਲੋ ਠੀਕ ਹੈ ਦੂਜੀ ਵੱਡੀ ਬੀਤਲ ਬੱਕਰੀ ਪਿਓ ਜਿਹੜੀ ਆ ਉਹ ਜਿਹੜਾ ਇਹ ਵੀ 3.5 ਕਿਲੋ ਜਿਹੜੀ ਬੱਕਰੀ ਦਿੰਦੀ ਅਸੀਂ ਕਹਿੰਦੇ ਉਹਦੇ ਨਾਲ ਦੀ ਹੈ ਹੀ ਕੋਈ ਨਹੀਂ ਵੀ 7 ਕਿਲੋ ਦੁੱਧ ਬਣ ਜਾਏ 2 ਟਾਈਮਾਂ ਦਾ ਠੀਕ ਹੈ ਇਹਦੀ ਕੀਮਤ ਵੀ ਥੋੜ੍ਹੀ ਜਿਹਾ ਫਰਕ ਪੈ ਜਾਂਦਾ ਹਾਂਜੀ ਅਤੇ ਸ਼ੌਂਕ ਵਾਲਾ ਬੰਦਾ ਲਵੇ ਆਹ ਵੇਖੋ ਇਹਨੂੰ ਮੈਂ ਪੱਲੀ ਪਾਈ ਆ ਝੋਲਾ ਪਾਇਆ ਅਸਲ ਬੱਕਰੀ ਕਾਲੇ ਡੱਬੀਆਂ ਹੀ ਨੇ ਕਾਲੀਆਂ ਬਿਲਕੁਲ ਹੋਰ ਮੈਂ ਤੁਹਾਨੂੰ ਵਿਖਾਉਣਾ ਜਿਹੜੀਆਂ ਬੱਕਰੀਆਂ ਅੱਗੇ ਵੀ ਤੁਹਾਨੂੰ ਵਿਖਾਈਆਂ ਸੀ ਉਹ ਬੱਕਰੀ ਨਾ ਫੜ ਕੇ ਪੱਠ ਜਿਹੜੀ ਮੈਂ ਤੁਹਾਨੂੰ ਅੱਗੇ ਦੱਸੀ ਨਾ ਉਹ ਅੱਗੇ ਵੱਡੀ ਬੱਕਰੀ ਲਿਆ ਫੜ ਕੇ ਜੂਲੀਅਸ ਜੂਲੀਅਸ
ਐਨਾ ਮੈਂ ਨਾ ਉਹ ਪੜਨਾ ਮੈਂ ਬੱਚਾ ਰੱਖਿਆ ਛੱਡਦੇ ਉਹ ਬੱਚਾ ਲਿਆ ਮੈਂ ਨਵਾਂ ਤਿਆਰ ਕਰਨ ਲਿਆ ਕਾਲਾ ਡੱਬਾ ਠੀਕ ਹੈ ਜੀ ਆਪੇ ਉਹ ਵੀ ਪੱਟ ਫੜ ਕੇ ਲਿਆ ਅੱਛਾ ਬੱਕਰੀ ਦਾ ਦੁੱਧ ਵੀ ਤੁਸੀਂ ਸੇਲ ਕਰ ਰਹੇ ਜੀ ਹਾਂ ਜੀ ਦੁੱਧ ਮਾਸ਼ਾਅੱਲਾ ਸਵੇਰ ਨੂੰ ਚੋ ਗਿਆ ਜੀ ਮਾਲ ਡੇਢ ਕੁ ਮਣ ਦੁੱਧ ਦਿੱਤਾ ਵਾ ਕਿਲੋ ਕਿੰਨੇ ਦਾ ਸੇਲ ਕਰ ਰਹੇ ਜੀ ਇਸ ਟਾਈਮ ਸਾਡਾ 60 ਰੁਪਏ ਦਾ ਦੁੱਧ ਜਾ ਰਿਹਾ 60 ਰੁਪਏ ਦਾ ਕਿਉਂਕਿ 2500 ਰੁਪਏ ਮਾਨੋ ਕਾਫੀ ਜ਼ਿਆਦਾ ਦੋਸਤ ਆ ਬੱਕਰੀ ਹੈ ਹਾਂ ਜੀ ਹਾਂ ਜੀ ਠੀਕ ਹੈ ਆ ਵੱਡੀ ਬੱਕਰੀ ਦਿਖਾਈ ਸੀ ਜੀ ਆਪਾਂ ਪਹਿਲਾਂ ਵੀ ਇਹਦਾ ਮੈਂ ਬੱਚਾ ਤਿਆਰ ਕਰਨ ਲਿਆ ਇਹਦਾ ਠੀਕ ਹੈ ਜੀ ਮਾਸ਼ਾਅੱਲਾ ਜੀ ਹਾਂ ਜੀ ਇਹ ਇੱਕ ਲਾਲ ਬੱਕਰੀ ਆਉਂਦਾ ਵਾ ਹਾਂ ਜੀ ਇਹ ਲਾਲ ਦਾ ਇਹ ਜਿਹੜੀ ਕਲਾਸ ਕਰਨ ਵਾਸਤੇ ਠੀਕ ਹੈ ਪੱਠਾ ਨਿੱਕੇ ਨੇ ਦੋਵੇਂ ਉਹ ਅੱਛਾ ਜੀ ਪਹਿਲਾਂ ਮੇਰੀਆਂ ਵੀਡੀਓਸ ਵੀ ਆ ਚੁੱਕੀਆਂ ਬਸ ਆ ਚੈੱਕ ਕਰਾ ਦੇ ਲੈ ਲਿਓ ਤੁਹਾਡੀ ਵੀਡੀਓ ਜਾ ਰਹੀ ਹੈ ਉਹ ਜਿਹੜੀ ਸਾਡੀਆਂ ਅਸੀਂ ਘਰ ਦੀਆਂ ਨਵੀਆਂ ਤਿਆਰ ਕਰਨੇ ਉਹ ਹੀ ਦਿਖਾਉਣੀਆਂ ਨੇ ਹਾਂਜੀ ਹਾਂਜੀ ਠੀਕ ਹੈ ਇਹ ਦੇਖੋ ਨਾ ਅੱਜ ਦੀ ਆਸਨ ਦੀਆਂ ਆਸਫ ਦੀਆਂ ਬਖਾਈਆਂ ਇਕੱਠੇ ਨੇ ਜੀ ਆਪਣੇ ਸਾਰੀਆਂ ਜੀ ਮੈਂ ਹਾਂਜੀ ਉਹ ਮਤਲਬ ਆ ਵੇਖੋ ਠੀਕ ਹੈ ਮਾਸ਼ਾਅੱਲਾ ਤਿਆਰ ਕਰਨ ਦੇ ਇਹ ਬੱਕਰਾ ਹੀ ਆਪਣਾ ਵੱਡਾ ਛੱਡਿਆ ਸੀ ਜੀ ਹਾਂਜੀ ਇਹ ਵੱਡਾ ਨਹੀਂ ਉਹ ਬੱਕਰਾ ਲਾਲ ਵੀ ਹੈ ਲਾਲ ਬੱਕਰੇ ਦੀ ਆ ਠੀਕ ਹੈ ਠੀਕ ਹੈ ਪਰਲੇ ਸਾਈਡ ਤੇ ਕਰਿਆ ਵੀ ਉਸ ਬੱਚੇ ਨੂੰ ਇਹ ਵੀ ਬੱਚੇ ਇਸ ਪੱਟ ਦੇ ਜੀ ਮਾਸ਼ਾਅੱਲਾ ਜੀ ਬੱਕਰੇ ਠੀਕ ਹੈ ਜੀ ਇਹ ਵੱਡੀ ਬੀਤਲ ਬੱਕਰੀਆਂ ਦੀ ਪੈਦਾਵਾਰ ਹੈ ਜੀ ਹਾਂਜੀ ਵੱਡੀਆਂ ਆਪਣੇ ਮੇਰੇ ਘਰ ਦੀਆਂ ਜਿਹੜੀਆਂ ਨੇ 35 ਪੱਠਾਂ ਇਹ ਨੇ ਹਾਂਜੀ ਤੇ ਨਵੇਂ ਫਿਰ ਤੁਹਾਨੂੰ ਮੈਂ ਦੱਸਣ ਦੇ ਆ ਮਸ਼ਵਰੇ ਤੌਰ ਤੇ ਤੁਸੀਂ ਵੀ ਇਸ ਤਰ੍ਹਾਂ ਕਰੋ ਠੀਕ ਹੈ ਜੀ ਚੀਨੀਆਂ ਲੈ ਲਓ 18 20 ਹਜ਼ਾਰ ਨੂੰ ਲੈ ਲਓ ਹਾਂਜੀ ਬੋਗੇ ਨਹੀਂ ਮਹਿੰਗੇ ਲਈ ਨੇ 20 ਹਜ਼ਾਰ ਨੂੰ ਲਓ ਹਾਂਜੀ ਤੇ ਬੀਤਲ ਲੱਖ ਦੀ ਇੱਕ ਆਣੀ ਤੇ ਪੰਜ ਆਣੀ ਹੈ ਜੀ ਕਿਆ ਲੈਣੀ ਹੁੰਦੀ ਆ ਉਹ ਤੇ ਅਸੀਂ ਤੁਹਾਨੂੰ ਆਪ ਹੀ ਦੱਸਣ ਦੇ ਆ ਹਾਂਜੀ ਕਰੋ ਕਰਾਓ ਅਸੀਂ ਜੋ ਖੁਦ ਕਰਦੇ ਤੁਸੀਂ ਵੀ ਕਰੋ ਸਹੀ ਹੋ ਗਿਆ ਜੀ ਹਲਕੀ ਲੈ ਲਓ ਬੱਕਰਾ ਚੰਗਾ ਛੱਡ ਲਓ ਹਾਂਜੀ ਬੱਕਰਾ 2 ਲੱਖ ਦਾ ਲੈ ਲਓ 3 ਲੱਖ ਦਾ ਲੈ ਲਓ ਬੱਕਰਾ ਚੰਗਾ ਲਵੋ ਠੀਕ ਹੈ ਜੀ ਗੱਲ ਸਾਰੀ ਬਰੀਡਰ ਦੀ ਹੈ ਬਰੀਡਰ ਦੀ ਬਰੀਡਰ ਤੁਹਾਨੂੰ ਖੁਦ ਦੱਸਦੇ ਵੀ ਅਸੀਂ ਚੀਨੀਆਂ ਦੇ ਉੱਤੇ ਤਿਆਰ ਕਰਕੇ ਨਾ ਹਾਂਜੀ ਅਸੀਂ ਤਿਆਰ ਕਰਨ ਦੇ ਆਪਣਾ ਨਸਲ ਫੇਰ ਹਾਲਾਂਕਿ ਸਾਨੂੰ ਸ਼ੁਰੂ ਤੋਂ ਸ਼ੌਂਕ ਸੀ ਚੰਗੀਆਂ ਬੱਕਰੀਆਂ ਦਾ ਠੀਕ ਹੈ ਸ਼ੁਰੂ ਤੋਂ ਅਸੀਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੇ ਹਾਂ ਚੀਨੀ ਲੈ ਲਓ ਕਾਲੀ ਡੱਬੀ ਲੈ ਲਓ ਹਲਕੀ ਲੈ ਲਓ ਠੀਕ ਹੈ ਜੀ 20 ਹਜ਼ਾਰ ਦੀ ਲੈ ਲਓ 2 ਲੱਖ ਦਾ ਬੱਕਰਾ ਲੈ ਲਓ ਸਾਲ 'ਚ ਬੱਕਰੀ ਤਿਆਰ ਹੋ ਜਾਂਦੀ ਮਿਹਨਤ ਕਰੋ ਠੀਕ ਅੱਛਾ ਜਿਹੜੀਆਂ ਸਿੰਪਲ ਬੱਕਰੀਆਂ ਦਿਖਾਈਆਂ ਡੋਗਰੀਆਂ ਜੀ ਇਹਨਾਂ ਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ ਬੀਤਲ ਦੀ ਨਹੀਂ ਨਹੀਂ ਇਹ ਵੱਡੀਆਂ ਬੀਤਲਾਂ ਨੂੰ ਥੋੜਾ ਖਰਚਾ ਵੀ ਘੱਟ ਵਾ ਅੱਛਾ ਇਹਨਾਂ ਦਾ ਖਰਚਾ ਘੱਟ ਹੈ ਜੀ ਜਿਹੜਾ ਵੀ ਘੱਟ ਵਾ ਖਾਂਦੇ ਉਹ ਜਾਂ ਕਰਦੀਆਂ ਕੋਈ ਨਹੀਂ ਅਡਾ ਵੀ ਜਾਨੀ ਖਾ ਲਿਆ ਜਿਹੜੀਆਂ ਖਾ ਜਾਂਦੀਆਂ ਥੱਲੋਂ ਹੀ ਚੁੱਕ ਕੇ ਠੀਕ ਹੈ ਜੀ ਵੱਡੀ ਬੱਕਰੀ ਸਾਨੂੰ ਨਖਰੇ ਕਰਦੀ ਲੋਹ ਪੀਂਦੀ ਸਾਡਾ ਜੀ ਕਹਿੰਦੀ ਤੂੰ ਆਪਣਾ ਲੋਹ ਵੀ ਦੇ ਠੀਕ ਹੋ ਗਿਆ ਜੀ ਇਹਨੂੰ ਬੰਦਾ ਆਸਾਨੀ ਨਾਲ ਆਰਾਮ ਨਾਲ ਕਰ ਸਕਦਾ ਜੀ ਠੀਕ ਹੈ ਜੀ ਠੀਕ ਹੋ ਗਿਆ ਸਰ तो व्यूअर्स वीडियो काफ़ी अच्छी थी इन्फॉर्मेटिव थी उम्मीद करता हूँ आपको अच्छी लगी होगी ठीक है तो चले आज की वीडियो एंड करते हैं और इंशाल्लाह नंबर ले लो हाँ नंबर भी मैं आपको लेकर देता हूँ इनका आप इनसे मशवरा वगैरह भी कर सकते हैं लेकिन इनसे एक और वीडियो बनाएंगे इसी टॉपिक पर ठीक है ना अच्छा सर अपना नंबर बोलो जरा 0307 7537 972 टेलीनाथ का नंबर 0341 83 82 84 81 84 81 ठीक है बंदा कॉल कर सकता है। बहुत शुक्रिया सर तो चलो वीडियो एंड करते हैं।